जो समा जानते हो समा किस तरह का चलता है परमेश्वर की कहता है यशायाह नबी के द्वारा भी कहता है लोग लूटे हुए लोग क्या मरे हुए लोग पर कोई नहीं कहता मोड़ दियो कोई एक जन भी दुआ नहीं करता दुख दे दुख कहता सही जाते हैं बर्बाद हो ही जाते हैं पर एक भी जन नहीं है कहते परमेश्वर के सामने भी खुदावंद ਸਾਡੀਆਂ ਪਰਖਣਾ ਸਾਨੂੰ ਕੀ ਕਰਦੇ ਸਾਡੀ ਚੰਗਿਆਈ ਸਾਨੂੰ ਮੋੜ ਦੇ ਹਾਲੇਲੂਇਆ ਹਾਲੇਲੂਇਆ ਪੜਾ ਕੇ ਦੁਆਰੇ ਮਾਰੀ ਫਿਰ ਤੁਹਾਨੂੰ ਸਮਝ ਲੱਗੇ ਪਰ ਉਹ ਲੁੱਟੇ ਹੋਏ ਤੇ ਮੁੱਠੇ ਹੋਏ ਲੋਕ ਹਨ ਹਾਂਜੀ ਉਹ ਸਭ ਦੇ ਸਭ ਟੋਇਆਂ ਵਿੱਚ ਫਸੇ ਪਏ ਹਨ ਸਾਰੇ ਦੇ ਸਾਰੇ ਕਦ ਵਿੱਚ ਫਸੇ ਹੋਏ ਆ ਟੋਇਆਂ ਵਿੱਚ ਅੱਜ ਦੇ ਸਮੇਂ ਕਦ ਵਿੱਚ ਫਸੇ ਹੋਏ ਅਸੀਂ ਬਿਮਾਰੀ ਵਿੱਚ ਫਸੇ ਹੋਏ ਆ ਲੁਕੇ ਹੋਏ ਹਨ ਕੈਦ ਖਾਨਿਆਂ ਦੇ ਵਿੱਚ ਕੀ ਹੋਏ ਹੋਇਆ ਲੁਕੇ ਹੋਇਆ ਉਹ ਸ਼ਿਕਾਰ ਹੋ ਗਏ ਸ਼ਿਕਾਰ ਹੁੰਦੇ ਜਾਂਦੇ ਅੱਜ ਵੀ ਲੋਕ ਸਾਡੇ ਜਿਹੜੇ ਕੀ ਹੁੰਦੇ ਜਾਂਦੇ ਆ ਸ਼ਿਕਾਰ ਕੋਈ ਬਿਮਾਰੀ ਦਾ ਸ਼ਿਕਾਰ ਹੋ ਰਿਹਾ ਕੋਈ ਗੁਨਾਹ ਦਾ ਸ਼ਿਕਾਰ ਹੋ ਰਿਹਾ ਕੋਈ ਕਿਸੇ ਤਰੀਕੇ ਦਾ ਸ਼ਿਕਾਰ ਹੋ ਰਿਹਾ ਪਰ ਛੁਡਾਉਣ ਵਾਲਾ ਕੋਈ ਨਹੀਂ ਛੁਡਾਉਣ ਵਾਲਾ ਕੋਈ ਵੀ ਨਹੀਂ ਆ ਕੋਈ ਇਲਾਜ ਨਹੀਂ ਆ ਕੋਈ ਛੁਡਾਉਣ ਵਾਲਾ ਨਹੀਂ ਆ ਉਹ ਲੁੱਟ ਬਣ ਗਏ ਪਰ ਕੋਈ ਨਹੀਂ ਆਖਦਾ ਮੋੜ ਦੇ ਪਰ ਕੋਈ ਵੀ ਇੱਕ ਜਨ ਵੀ ਆਖਦਾ ਨਹੀਂ ਆ ਬੋਲ ਦਿਓ ਮੋੜ ਦਿਓ ਕੀ ਕਰਦੇ ਹੋ ਜੀ ਮੋੜ ਦਿਓ ਕਹਿੰਦਾ ਪਰ ਮਾਰੀ ਦੇ ਵਿੱਚ ਫਸੇ ਹੋਏ ਆ ਸਭ ਕੁਝ ਹੋਇਆ ਕੈਦੀ ਬਣ ਗਏ ਸ਼ਿਕਾਰ ਹੋ ਜਾਂਦੇ ਆ ਮਰਦੇ ਜਾਂਦੇ ਆ ਲੁੱਟ ਦੇ ਸ਼ਿਕਾਰੀ ਬਣ ਗਏ ਆ ਪਰ ਕਹਿੰਦਾ ਕੋਈ ਇੱਕ ਜਨ ਵੀ ਹੈ ਨਹੀਂ ਜਿਹੜਾ ਕੀ ਕਹਿ ਦੇਵੇ ਅੱਜ ਉੱਚੀ ਆਵਾਜ਼ ਨਾਲ ਬੋਲੋ ਪ੍ਰਭੂ ਜੀ ਮੋੜ ਦਿਓ ਬੋਲੋ ਪ੍ਰਭੂ ਜੀ अज लोकी दुआ वाली है नी सा कोई परमेश्वर कह नहीं रहा प्रभु जी इस बीमारी तो महामारी तो सानू बचा 400 साल जो गुलामी कर ली ਗੱਜ ਵੱਧ ਗਿਆ ਉਹਨਾਂ ਦੇ ਉੱਤੇ ਸਾਜਾ ਦਾ ਹੁਕਮ ਵੱਧ ਗਿਆ ਮਿਸਰੀ ਲੋਕ ਜਦੋਂ ਤੰਗ ਜਾਣਾ ਕਰਨ ਲੱਗ ਪਏ ਫਿਰ ਜਾ ਕੇ ਕੀ ਦਿੱਤੀ ਉਹਨਾਂ ਨੇ ਇਹ ਕਹਿੰਦੇ ਪ੍ਰਭੂ ਜੀ ਸਾਡੇ ਪੁਰਾਣੇ ਦਿਨ ਉਹਦੇ ਪੁਰਾਣੇ ਦਿਨ ਮੋੜ ਲਿਓ ਆਪਣੇ ਮੋੜੇ ਜਾਂ ਨਹੀਂ ਮੋੜੇ ਮੋੜੇ ਕੱਢਿਆ ਜਾਂ ਨਹੀਂ ਕੱਢਿਆ ਮਿਸਰ ਦੀ ਗੁਲਾਮੀ ਚੋਂ ਜਦੋਂ ਤੁਸੀਂ ਦੁਆ ਕਰਦੇ ਹੋ ਪ੍ਰਭੂ ਜੀ ਸਾਨੂੰ ਇਸ ਮੁਸੀਬਤ ਚੋਂ ਇਸ ਗੁਨਾਹਾਂ ਦੀ ਕੈਦ ਵਿੱਚੋਂ ਬਾਹਰ जे महामारी प्रभु कहो ना प्रभु जी मेरा बदल दे हालातों में बदल दे मेरे परमेश्वर ਤਾਂ ਪਰਮੇਸ਼ਰ ਬਦਲਣ ਦੀ ਕੁਦਰਤ ਤੇ ਸ਼ਕਤੀ ਰੱਖਦਾ ਹਾਲੇਲੂਇਆ ਹਾਲੇਲੂਇਆ ਜੇ ਖੁਦਾ ਇਹਨੇ ਦੀ ਦੁਆ ਸੁਣ ਕੇ ਬਾਰਿਸ਼ ਰੋਕ ਸਕਦਾ ਇਹਨੇ ਦੀ ਦੁਆ ਸੁਣ ਕੇ ਬਾਰਿਸ਼ ਕਰ ਸਕਦਾ ਤਾਂ ਕਿਉਂ ਨਹੀਂ ਢੜੇ ਲੋਕਾਂ ਦੀ ਦੁਆ ਸੁਣ ਕੇ ਪ੍ਰਭੂ ਦੀ ਮਹਾਮਾਰੀ ਨੂੰ ਖਤਮ ਕਰ ਸਕਦਾ ਹੈ ਪਰ ਕੋਈ ਕਹਿੰਦਾ ਇੱਕ ਜਨ ਵੀ ਹੈ ਹੀ ਨਹੀਂ ਕਹਿਣ ਵਾਲਾ ਹੈ ਹੀ ਨਹੀਂ ਇੱਕ ਜਨ ਵੀ ਕਹਿਣ ਵਾਲਾ ਵੀ ਕੀ ਕਰਦੇ ਸਾਨੂੰ ਪ੍ਰਭੂ ਜੀ ਉਹ ਦਿਨ ਦੁਆ ਕਰਦੇ ਨਾਲ ਤੁਸੀਂ ਲੁੱਟ ਤੋਂ ਬਚਣਾ ਦੁਆ ਕਰ ਲੈਣਾ ਤੁਸੀਂ ਕੈਦ ਤੋਂ ਬਚਣਾ ਦੁਆ ਕਰਨਾ ਜਿਹੜੇ ਸ਼ਿਕਾਰ ਹੁੰਦੇ ਜਾਂਦੇ ਸੀ ਬਿਮਾਰੀਆਂ ਦੇ ਪਰੇਸ਼ਾਨੀਆਂ ਦੇ ਤਦੀ ਬਚਣਾ ਤੁਸੀਂ ਕਹੋਗੇ ਜਦ ਤੱਕ ਮੂੰਹ ਬੋਲਦੇ ਨਹੀਂ ਉਦੋਂ ਤੱਕ ਪਰਮੇਸ਼ਰ ਕਿੱਦਾਂ ਕਰੇ ਕਹਿੰਦਾ ਇੱਕ ਵੀ ਨਹੀਂ ਆ ਜਿਹੜਾ ਆਪਣੇ ਮੂੰਹ ਆਏ ਕਰ ਕਵੇ ਵੀ ਪ੍ਰਭੂ ਜੀ ਕੀ ਕਰਦੇ ਹੋ
जीवन
असि भी एक दिन जी उठा के प्रभु के नाल हालेलुया हालेलुया अपने मुंह दे विच होंदे विच पुकारो प्रभु नु पुकारो परमेश्वर नु जद तक ही थकारा की ना उदों तक खुदा सब कुछ और भी नहीं होता और परमेश्वर असि कलाम विच जदों पढ़दे हां पढ़दे हां दाऊद दा सब कुछ लुटिया गया दाऊद दा सब कुछ लुटिया गया पहला सैमुअल 3 भाग पढ़दे हां दाऊद दा सब कुछ लुटिया गया बर्बाद हो गया दाऊद दा ओदिया घर वालियां नु ओदे बच्चियां नु जेड़ी ओदी आर्मी आ ओना दी पत्नियां नु लेके लुट गए दाऊद ने पीछा करन तो पहला परमेश्वर तो पुछिया परमेश्वर नु पुकारिया कहता प्रभु जी अपना कुर्ता पाके दुआ वाला बैठा दुआ विच कहता प्रभु जी तेरी मर्जी है तो पीछे जावा तेरी मर्जी है तो ना जावा प्रभु कहता तू जाऊंगा ते सब कुछ छुड़ा के लेके आऊंगा जब परमेश्वर नु सी पुकार दे दुख विच परमेश्वर तेरी सहायता करदा जो कुछ तुसी खोया वा जो कुछ तुसी खोया जपन करके पाओगे यीशु के स्वर के नाम आमेन ऑनलाइन देख दिया इस कोरोना वायरस के अंदर इस समय के अंदर जो कुछ तुसी खो चुके ना प्रभु का कलाम है परमेश्वर का ईमान है मेरा ईमान है जो कुछ तुसी खोया है जपन करके पाओगे यीशु के स्वर के नाम में आमेन पर पहला परमेश्वर के सामने जाओ दुहाई दो खुदा के सामने पहला सैंपल 3 भाग जो पढ़ते हैं ना ओदे विच लिखिया है बिट ऑफ द सब कुछ लुट के चले ओदे पत्नियां ओदे बच्चे ओदी आर्मी दी फैमिली सब ले गए ते आर्मी की होगी ओदे खिलाफ होगी ओनु पत्थर मार लगी दाऊद परमेश्वर दे सामने गया ई फौज पाया ओने अपना ओ जोड़ा पाया प्रार्थना करा पाके दुआ विच बैठा और परमेश्वर तो इजाजत लेता पिया प्रभु जी तो भाई देता पिया भी लोग तेरे ने गुनाह दी ते मेरे खराब हो गए ना तू ही बचा सकदा दस मैं की करा प्रभु कहता पीछा कर जो कुछ शैतान जो कुछ भी तेरा चुरा के लेके गया वो वापस कबर करके तेनु मिलूंगा हालेलुया जो कुछ भी शैतान चुराता चाहे तब लुट लवे चाहे तब शिकार खा चाहे बंदी बना लवे पर जो तू अपने मुंह तो कहने भी लटा दो की कहता है प्रभु जी मोड़ दियो तब प्रभु की कहता वा मेरी आवाज सुनो ध्यान प्रभु की कहता वा और जो तो ताका सब कुछ लुट लिया गया शैतान ने टड़े तो पर कंच चुरा लिया तब मुसीबत छुपा देता कुछ भी परेशानी नहीं देता तू प्रभु ने को कल कहनी है प्रभु जी मेरा सब कुछ मोड़ दियो तो प्रभु मोड़ दे कुदरत की शक्ति जो कुछ दौड़ता नहीं लेके आया हालेलुया जो कुछ तुसी खोया ना वो डबल करके पाओगे इस काज के अंदर जो कोई तुसी खोया डबल करके पाओगे आमीन समझ आ रही है कलाम की थोड़ा जा पैठो ऊंची आवाज नाल आमीन भाई ऊंची आवाज नाल आमीन जो कुछ भी तुसी खोया डबल करके पाओगे आमीन काल पै गया 7 साल दा कितने साल दा 7 साल दा काल पै गया जो दूसरा राजा पढ़दे आ 7 साल दा काल पै गया अलीशा ने शनोमी औरत को सद्या कहता जो कुछ भी तेरे कोले लेके निकल जा जिथे भी देश में भी वास सकदी हो वास जा 7 साल काल पौगा इस देश विच वो गई है रब दे दास दे कहन दे अनुसार अपनी जगह जमीन छड गई घर छड गई बड़े बड़े कोठियां छड गई गड्डियां छड गई खजाना महल सब कुछ छड गई तुर पिए 7 साल रही है दूसरे देश विच फिलिस्तीनियां दे देश विच रही है फिलिस्तीन विच रही है 7 साल ਜਦੋਂ ਉੱਥੇ ਦਾ ਰਾਜਾ ਜਿਹੜਾ ਉਹਨੇ ਗਾਜੀ ਨੂੰ ਸੱਦਿਆ ਗਾਜੀ ਨੂੰ ਪੁੱਛਦਾ ਮੈਂ ਦੱਸ ਵੀ ਮੈਨੂੰ ਜਵਾਨਾ ਤੇਰਾ ਉਸਤਾਦ ਨੇ ਕੀ ਕੀ ਚਮਤਕਾਰ ਕੀਤੇ ਆ ਤੇ ਗਾਜੀ ਕਹਿੰਦਾ ਮੇਰੇ ਉਸਤਾਦ ਨੇ ਇੱਕ ਮਰਿਆ ਹੋਇਆ ਮੁੰਡਾ ਜੀ ਦਾ ਕੀਤਾ ਮੇਰੇ ਉਸਤਾਦ
ਦੀ ਸਾਹਮਣੇ ਖੜੀ ਆ ਗਈ। ਜਦੋਂ ਨੇ ਰਾਜੇ ਨੇ ਕਾਜੀ ਨੂੰ ਕਿਹਾ ਤੂੰ ਚੁੱਪ ਕਰ ਜਾ, ਮੈਨੂੰ ਔਰਤ ਤੋਂ ਪੁੱਛਣ ਦੇ। ਜਦੋਂ ਔਰਤ ਨੇ ਸਾਰੀਆਂ ਗੱਲਾਂ ਆਪਣੀਆਂ ਗਵਾਹੀਆਂ ਦਿੱਤੀਆਂ ਤੇ ਰਾਜਾ ਕਹਿੰਦਾ 7 ਸਾਲ ਦੇ ਅੰਦਰ ਜੋ ਫਸਲ ਇਹਦੀ ਖੇਤੀ ਵਿੱਚ ਉਗਾਈ ਆ, ਜੋ ਜੋ ਇਹਦਾ ਇਸਤੇਮਾਲ ਕੀਤਾ, ਇਹਨੂੰ ਡਬਲ ਕਰਕੇ ਮੋੜ ਦਿਓ, ਡਬਲ ਕਰਕੇ ਮੋੜ ਦਿਓ। ਹਾਲੇਲੂਇਆ। ਜੇ ਕਾਲ ਦੇ ਵਿੱਚ ਇਸ ਲੋਕਡਾਊਨ ਦੇ ਅੰਦਰ ਸਾਡਾ ਨੁਕਸਾਨ ਵੀ ਹੋ ਗਿਆ, परमेश्वर डबल करके मुड़ेगा। आमेन। ऊंची आवाज में बोल दियो आमेन। हालेलुया हालेलुया। वरी ना करो, 7 साल थोड़े नहीं होते, 6-7 महीने पिछले साल तो दो चार तीन चार महीने हो रहे हैं। वरी क्यों कर दियो? मेरा काम छूट गया, मेरा नुकसान हो गया, साडे मत्ते हाथ घबराओना, तुम प्रभु दे के कहो प्रभु जी मैं सब कुछ मोड़ दियो, ना प्रभु मोड़न की ताकत रखता है। हालेलुया क्योंकि परमेश्वर रिस्टोर करने की ताकत रखता है। प्रभु रिस्टोर मतलब कि दोबारा तो भरन की ताकत रखता है। ਜੇ ਤੁਸੀਂ ਖਾਲੀ ਹੋ ਚੁੱਕੇ ਹੋ ਰੂਹਾਨੀ ਤਰੀਕੇ ਨਾਲ, ਸਰੀਰਕ ਤਰੀਕੇ ਨਾਲ, ਪ੍ਰਭੂ ਦੋਨਾਂ ਤਰੀਕਿਆਂ ਨਾਲ ਭਰੂਗਾ, ਤੁਹਾਨੂੰ ਆਪਣੇ ਪਾਸੇ ਦੇ ਨਾਲ ਬਰਕਤਾਂ ਦੇ ਨਾਲ ਭਰੇਗਾ ਪਰਮੇਸ਼ਵਰ ਦਾ। ਹਾਲੇਲੂਇਆ ਹਾਲੇਲੂਇਆ। 7 ਸਾਲ ਕਾਲ ਪਿਆ ਤੇ 7 ਸਾਲ ਦੇ ਵਿੱਚ ਜੋ ਵੀ ਉਹਦੀ ਜ਼ਮੀਨ ਦੇ ਉਤੋਂ ਉਹਨਾਂ ਨੇ ਫਾਇਦਾ ਲਿਆ ਹੈ, ਜੋ ਵੀ ਉਹਦੇ ਮਕਾਨ ਤੋਂ ਜਿਹੜੀਆਂ ਚੀਜ਼ਾਂ ਤੋਂ ਫਾਇਦਾ ਲਿਆ ਹੈ, ਕੀ ਕਰਕੇ ਮੋੜਿਆ? ਇਹਨੂੰ ਉੱਚੀ ਵਾਈ ਨਾਲ ਡਬਲ ਕਰਕੇ ਮੋੜਿਆ ਹੈ। मेरा ईमान है तब भी खुदा जब लॉकडाउन खुलेगा डबल करके हर एक चीज देखेगा। आमीन। मैं पुलिस भाई का जाकर के परमेश्वर का डबल करके अपना प्रेस करेगा। आमीन। डबल आशीष पाओगे यीशु मसीह के नाम में। आमीन। जितना ऊंचा महीना उतनी बड़ी डडी बरकत है। आमीन। हालेलुया हालेलुया। ओदी खेती की सारी पैदावार और डबल करके दी गई है। ओदी खेती की सारी पैदावार जो परमेश्वर मुकारते हैं, जो खुदा दे मगर चलते हैं। जे औरत कहती रब के दास को ਇੰਨੀ ਮੇਰੀ ਜ਼ਮੀਨ ਹੈ, ਇੰਨੇ ਮੇਰੇ ਡੰਗਰ ਆ ਮਾਲ ਹੈ ਇੱਥੇ ਪਿਆ, ਮੈਂ ਛੱਡ ਕੇ ਕਿਉਂ ਜਾਵਾਂ? ਜੋ ਕਿੰਤੂ ਪ੍ਰਿੰਤੂ ਕਰਦੇ ਨੇ ਬਰਕਤ ਮਿਲਣੀ ਸੀ? ਬੋਲ ਦਿਓ ਦੇਵੀ ਨੇ ਜਿੱਦਾਂ ਪਰਮੇਸ਼ਵਰ ਦੇ ਜਨ ਨੇ ਕਿਹਾ, ਖੁਦਾ ਦੇ ਦਾਸ ਨੇ ਕਿਹਾ, ਉਸੇ ਤਰ੍ਹਾਂ ਕੀ ਕੀਤਾ? ਅਮਲ ਕੀਤਾ, ਤੁਰ ਪਈ। ਤੇ ਜਦੋਂ 7 ਸਾਲ ਵਾਪਸ ਆਈ ਆ ਉਹਦੀ ਸ਼ੇਅਰ ਲਈ ਸਭ ਕੁਛ ਉਹਨੂੰ सब कुछ नुकसान हो गया घबरा जो लॉकडाउन प्रभु ने डबल करके देना ब्याज सुखेर देना था प्रभु ने। हालेलुया बस ईमान से बनो और प्रभु को पुकारो। मैं कहना चाहना इस लॉकडाउन के अंदर तुम खुदा को पुकारना है, किसी बंदे को नहीं पुकारना, किसी रिश्तेदार दे के हाथ नहीं लगने, सानू खर्चे पाने नहीं, पैसा दे दियो, सानू वाह दे दियो, प्रभु को कहना जरा दे के कभी भी देना नहीं मारना। उस खुदा को कहना है जे एक टाइम की रोटी है ना देकर ਤੁਸੀਂ ਤਾਂ ਸ਼ਾਮ ਦੀ ਚਿੰਤਾ ਨਾ ਕਰੋ, ਅਗਲੇ ਪਲ ਦੀ ਚਿੰਤਾ ਕਰੋ, ਪ੍ਰਭੂ ਉਹਦਾ ਵੀ ਇੰਤਜ਼ਾਮ ਕਰੂਗਾ। ਹਾਲੇਲੂਇਆ ਹਾਲੇਲੂਇਆ। ਪ੍ਰਭੂ ਕਹਿੰਦਾ ਕਾਵਾਂ ਨੇ ਚਿੜੀਆਂ ਵਾਂਗ ਦੇਖੋ, ਨਾ ਬੀਜ ਦੇ ਨਾ ਹੀ ਤਾਂ ਤੁਸੀਂ ਉਹਨਾਂ ਨੂੰ ਕਿਤੇ ਹੀ ਉੱਤਮ ਹੈ, ਕਿਤੇ ਹੀ ਉੱਤਮ ਹੈ ਕਿ ਪ੍ਰਭੂ ਦਾ ਇੰਤਜ਼ਾਮ ਨਹੀਂ ਕਰੂਗਾ। ਜਿਹੜੇ ਲੋਕਡਾਊਨ ਦੇ ਅੰਦਰ ਈਮਾਨ ਵਿਸ਼ਵਾਸ ਮਜ਼ਬੂਤ ਆ, ਦੁਆ ਪ੍ਰਾਰਥਨਾ ਚ ਮਜ਼ਬੂਤ ਆ, ਚਿੰਤਾ ਨਾ ਕਰੋ, ਪ੍ਰਭੂ ਕਹਿੰਦੇ ਖਾਣ ਦਾ ਪੀਣ ਦਾ ਇੰਤਜ਼ਾਮ ਕਰ ਚੁੱਕਿਆ।
ਤੁਸੀਂ ਭੁੱਖੇ ਸੀ ਸੌਂਗੇ ਯਿਸੂ ਦਾ ਸਮਾਤੀ ਨਾਮ ਹੈ ਆਮੇਨ ਪਰਮੇਸ਼ਰ ਤੁਹਾਡੇ ਸਾਰੇ ਇੰਤਜ਼ਾਮਾਂ ਨੂੰ ਪੂਰਾ ਕਰੂਗਾ ਯਿਸੂ ਦਾ ਸਮਾਤੀ ਨਾਮ ਹੈ ਆਮੇਨ ਅੱਖਾਂ ਨੂੰ ਬੰਦ ਕਰੋ ਸਿਰਾਂ ਨੂੰ ਝੁਕਾਓ ਤੇ ਦੁਆ ਕਰੋ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰੋ ਮੈਂ ਖੁਦਾ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ ਯਿਸੂ ਜੀ ਤੂੰ ਮੇਰੇ ਮਾਤ ਦੇ ਜੋਗ ਹੈ ਖੁਦਾ ਦੀ ਜਿਨੇ ਵੀ ਮੈਨੂੰ ਪ੍ਰਭੂ ਜੀ ਆਨਲਾਈਨ ਦੇਖ ਰਿਹਾ ਇਸ ਕਲਾਮ ਦੇ ਦੁਆਰਾ ਪ੍ਰਭੂ ਜੀ ਬਰਕਤ ਤੇ ਆਸ਼ੀਸ਼ ਨੂੰ ਮਾ ਅੱਜ ਤੋਂ ਖੁਦਾ ਦੀ ਯਿਸੂ ਜੀ ਜੋ ਕੁਝ ਵੀ ਇਹਨਾਂ ਨੇ ਖੋਇਆ ਵਾ ਉਹ ਡਬਲ ਕਰਕੇ ਇਹਨਾਂ ਨੂੰ ਵਾਪਸ ਮਿਲੇ ਖੁਦਾ ਦੀ ਅੱਜ ਤੋਂ ਖੁਦਾ ਜੀ ਤੈਨੂੰ ਪੁਕਾਰਨ ਕਿਉਂਕਿ ਤੇਰੇ ਕਲਾਮ ਦੇ ਲਿਖਿਆ ਕਹਿੰਦੀ ਹੋ ਗਿਆ ਸ਼ਿਕਾਰ ਹੋ ਗਿਆ ਮੁਸੀਬਤਾਂ ਵਿੱਚ ਫਸ ਗਿਆ ਪਰ ਕੋਈ ਇੱਕ ਜਨਮੀ ਨਹੀਂ ਕਹਿਣ ਵਾਲਾ ਵੀ ਸਭ ਕੁਝ ਲੁਟਾ ਦਿਓ ਸੱਚਮੁੱਚ ਪ੍ਰਭੂ ਜੀ ਨੂੰ ਵਾਪਸ ਦੇ ਦਿਓ ਜੋ ਕੁਝ ਇਹਨਾਂ ਨੇ ਖੋਇਆ ਉਹ ਡਬਲ ਤਰੀਕੇ ਨਾਲ ਵਾਪਸ ਮਿਲੇ ਤੇਰਾ ਰੂਪ ਆ ਕੇ ਲਗੇ ਹੋਏ ਕਿ ਮੇਰੀ ਪ੍ਰਾਰਥਨਾ ਖੁਦਾ ਦੀ ਅੱਜ ਦਾ ਕਲਾਮ ਨੇ ਜਿਹਦੇ ਕਿ ਵਿੱਚ 100 ਗੁਣਾ ਬਰਕਤ ਲੈ ਕੇ ਆ ਔਰ ਮੈਂ ਠੀਕ ਹੋਇਆ ਇੱਕ ਆਪਣੀ ਜ਼ਿੰਦਗੀ ਚ ਸੀ ਔਰ ਇਸ ਮਹਾਮਾਰੀ ਦੇ ਅੰਦਰ ਪ੍ਰਭੂ ਮੈਂ ਇਹਨਾਂ ਨੂੰ ਤੇਰੇ ਹੋਈ ਤਾਂ ਲਹੂ ਦੇ ਨਾਲ ਕਵਰ ਕਰ ਦੇਵਾਂ ਕੋਈ ਇਨਫੈਕਸ਼ਨ ਕੋਈ ਬਿਮਾਰੀ ਨਾਲ ਜੀਵਨ ਦੇ ਵਿੱਚ ਇਹਦੇ ਬਦਨਾ ਚ ਐਂਟਰ ਨਾ ਕਰ ਸਕੇ ਪਰਮੇਸ਼ਰ ਜੀ ਇਹ ਤੇ ਕਲਾਮ ਚ ਤੇਰੇ ਮਾਸੇ ਜਵਾਬ ਦੇ ਜਾਂਦੇ ਹਨ ਪ੍ਰਭੂ ਜੀ ਇਹ ਦੁਆਈਏ ਸਿੱਧੇ ਨਾਮ ਚ ਪਿਤਾ ਪਰਮੇਸ਼ਰ ਕੋਲ ਮੰਗਦੇ ਹਾਂ ਆਮੇਨ